मेला दिलों का आता है एक बार आके चला जाता है। मेला दिलों का आता है एक बार आके चला जाता है। आते हैं मुसाफिर जाते हैं मुसाफिर आहा आहा, हम नहीं डरेंगे दुश्मन से लड़ेंगे, हम नहीं डरेंगे दुश्मन से लड़ेंगे, कर्म जो है अपना हम करके ही रहेंगे। मेला दिलों का आता है एक बार आके चला जाता है। चेतना मिटा, कहाँ आए भाभी आप? हम यहाँ पे मेले में आए हैं। तो कैसा लग रहा है आपको? बहुत अच्छा लग रहा है, फाजिलका में फर्स्ट टाइम ऐसा मेला आया है और हरी हरी ऐसा आना चाहिए। तो क्या संदेश देंगे जो लोग और भी आए हैं उनके लिए? बहुत अच्छा है, फैमिली के साथ टाइम स्पेंड करना हो तो बहुत अच्छा भी है, ऐसे हम यहाँ पे आके कर सकते हैं। यानी कि अच्छा लगा, काफी अच्छा लगा। हाँ जी बहुत अच्छा है। कितने जने आए हो आप? हम पूरी फैमिली के साथ आए हैं, हम 9 मेंबर्स आए हैं। नाम क्या है आपका? दीक्षित। अच्छा, तो कौन कौन से झूला लिए अभी? बहुत सारे लिए। कौन कौन से लिए? एक चिंदौर वाला लिया। अच्छा। एक दूसरा चीकू वाला लिया, गोदर चीकू वाला भी लिया। पूजा रानी की लग रहा है तो हमें मेले बेच आ गए, कि लग रहा है बहुत बढ़िया जी, बहुत बढ़िया। अच्छा, तो केड़े केड़े झूले लाए जी? मैं तो झूले बच्चे तो आए। हाँ जी हाँ जी, बच्चों ने खूब इंजॉय किया जी। अच्छा, पूरा इंजॉय किया? पूरा इंजॉय किया। तो की लगता, पहला कदम लगे इस तरह का मेला? नहीं नहीं, पहला नहीं लगे, फर्स्ट टाइम लगे। बहुत बढ़िया लग रहा है, फैमिली इंजॉय बहुत बढ़िया है। की संदेश देना चाहोगे सारे लोग? संदेश यही है कि फैमिली इंजॉय वास्ते बहुत एंटरटेनमेंट चीज है, मतलब फैमिली इंजॉय कर सकती है इतनी आगे। कोई ऐसे है नहीं, मतलब कोई ऐसी जगह नहीं है, मतलब कि आप ऐसे आ नहीं सकते। बहुत बढ़िया एंटरटेनमेंट। मेरा नाम सुनिया नेचा। हां जी, किवें आए सी? ਅਸੀਂ ਤੇ ਇੰਜੋਏ ਕਰਨ ਆਏ ਆ। ਤੇ ਕੀ ਲੱਗ ਰਿਹਾ, ਕਿਸ ਤਰ੍ਹਾਂ ਇੰਜੋਏ ਕੀਤਾ ਤੁਸੀਂ? ਅਸੀਂ ਬਹੁਤ ਵਧੀਆ ਇੰਜੋਏ ਕੀਤਾ, ਮੇਰੀ ਗੁੜੀਆ ਬਹੁਤ ਖੁਸ਼ ਹੈ, ਹਰ ਵਾਰ ਹਰ ਸਾਲ ਆਣਾ ਚਾਹੀਦਾ ਹੈ। ਕੀ ਕੀ ਕਿਹੜੇ ਕਿਹੜੇ ਝੂਲੇ ਲਏ ਤੁਸੀਂ? ਅਸੀਂ ਮੈਂ ਤਾਂ ਕੁਝ ਵੀ ਨਹੀਂ ਲਿਆ, ਮੈਨੂੰ ਤਾਂ ਬਹੁਤ ਡਰ ਲੱਗਦਾ ਹੈ, ਮੇਰੀ ਗੁੜੀਆ ਨੇ ਹਰ ਜਗ੍ਹਾ ਤੇ ਇੰਜੋਏ ਕਰਿਆ। ਅੱਛਾ, ਪੂਰਾ ਇੰਜੋਏ ਕੀਤਾ? ਹਾਂ ਜੀ ਬਹੁਤ ਇੰਜੋਏ ਕਰਿਆ। ਤੇ ਕੀ ਮਾਜ਼ਾ ਮੇਲਾ ਲੱਗਿਆ? ਬਹੁਤ ਵਧੀਆ ਲੱਗਿਆ, ਮੈਨੂੰ ਇਹ ਮੈਂ ਗਾਈਡ ਕਰੂੰਗੀ ਕਿ ਆਣਾ ਚਾਹੀਦਾ ਹੈ। ਸੰਡੇ ਆ, ਸੰਡੇ ਨੂੰ ਸਪੈਸ਼ਲ ਬਣਾਓ, ਆਓ। ਪਹਿਲਾਂ ਵੀ ਕਦੇ ਇਸ ਤਰ੍ਹਾਂ ਦਾ ਕੋਈ ਮੇਲਾ ਦੇਖਿਆ ਤੁਸੀਂ? ਨਹੀਂ ਆ ਤਾਂ ਦੇਖਿਆ, ਪਰ ਵਨ ਵਾਲਾ ਦੇਖਿਆ, ਬਹੁਤ ਇੰਜੋਏ ਕਰੀਦਾ। ਹਸਲੇ ਗਾਲੇ ਯੇ ਦਿਨ ਨਾ ਮਿਲੇਗੇ ਕੱਲ, ਥੋੜੇ ਖੁਸ਼ੀਆਂ ਹੈ ਥੋੜੇ ਸੇ ਯੇ ਪਲ, ਏਕ ਬਾਰ ਚਲੀ ਗਈ ਜੋ ਯੇ ਬਹਾਰੇ, ਲੌਟ ਕੇ ਨਾ ਆਏਗੀ ਗੁਜ਼ਰੀ ਬਹਾਰੇ। मिलेंगे कल, थोड़ी खुशियाँ है थोड़े से ये पल, हंसले गाले ये दिन न मिलेंगे कल, थोड़ी खुशियाँ है थोड़े से ये पल। सर की ना थोड़ा विशाल ना जी, किवें आए सी सारे? थे मेला वेखण आए जी। किवें लग्या मेला? बहुत वधिया है जी, मेले बच्चे ने इंजॉय कर रहे ने, बहुत अच्छी चीज लगी है। फाजिलका दे विच जिवें अजकल लोग छोटे छोटे बच्चे मोबाइलों बड़े फिरते हैं, उन्होंने एक्टिविटी का पता ही नहीं कुछ, ये चीज़ा ने मेरे झूले च विखाने चाहिए ने। बोट है, ट्रेन वगैरह है, या जिमें इतने होर भी झूले ने। बाकी फाजिलका बहुत वधिया चीज़ लगी सानू, अगर भी फाजिलका लगनी चाहिए है, बहुत अच्छी चीज़ लगी सानू। लगता बचपन याद आ गया? बचपन याद आ गया, सही गल है। जो वैसे वन वाला मेला लगता जी उदों जाते थे रेल गड्डिया, तो हूँ तो झूले बहुत आ गए जी, पहले तो झूले इन्ने होंगे नहीं। किन्ने जने आए हो? अभी सारी फैमिली आए हैं जी। फुल इंजॉय किया? फुल इंजॉय किया जी। ਕੀ ਮੈਸੇਜ ਦੇਣਾ ਚਾਹੋਗੇ ਜੋ ਲੋਕ ਅਜੇ ਵੀ ਘਰੇ ਬੈਠੇ? ਜੋ ਘਰੇ ਬੈਠੇ ਨੇ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਬਾਹਰ ਨਿਕਲੋ, ਦੇਖੋ ਆਪਣੇ ਬੱਚਿਆਂ ਨੂੰ ਬਾਹਰ ਲਿਆਓ, ਮੋਬਾਈਲਾਂ 'ਚੋਂ ਬਾਹਰ ਲਿਆਓ। ਹਾਂਜੀ, ਕੀ ਨਾਂ ਤੁਹਾਡਾ? ਮਨੀਸ਼ ਕੁਮਾਰ।
ਕਿੱਥੇ ਰਹਿਣਾ ਆਏ ਹੋ? ਬਸ ਤੇ ਯੋਗ ਸਿੰਘ। ਕਿਵੇਂ ਆਏ ਸੀ ਅੱਜ ਇੱਥੇ? ਇੰਜੋਏ ਕਰਨ ਆਏ ਸੀ। ਅੱਛਾ, ਬਿਲਕੁਲ ਜੀ। ਆਪਣੇ ਕਾਕੂ ਨੂੰ ਝੂਲਾ ਦਵਾਉਣ ਆਏ ਸੀ। ਤੇ ਕੀ ਲੱਗਿਆ ਵੀ, ਕਿਸ ਤਰ੍ਹਾਂ ਲੱਗਿਆ ਤੁਹਾਨੂੰ? ਬਹੁਤ ਵਧੀਆ ਮੌਲ ਲੱਗਿਆ ਜੀ। ਕਿਹੜੇ ਕਿਹੜੇ ਝੂਲੇ ਲਾਏ ਫਿਰ? ਸਿਰਫ ਇੱਕ ਦੋ ਹੀ ਲਏ ਨੇ ਅੱਜ ਤੱਕ। ਅੱਛਾ, ਤੇ ਕੀ ਮੈਸੇਜ ਦੇਣਾ ਚਾਹੁੰਦੇ ਜੋ ਲੋਕ ਘਰੇ ਬੈਠੇ ਅਜੇ? ਬਹੁਤ ਵਧੀਆ ਜੀ, ਆਓ ਇੱਥੇ ਇੰਜੋਏ ਕਰੋ। ਬਹੁਤ ਵਧੀਆ ਇੱਥੋਂ ਦਾ ਮੌਲ ਹੈ। ਆਪਣਾ ਰੈਸਟ ਫ੍ਰੀ ਹੋ ਕੇ ਘੁੰਮਣ ਫਿਰਨ ਆਓ। ਬਹੁਤ ਵਧੀਆ ਲੱਗਿਆ ਕਹਿੰਦਾ। ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ, ਕੀ ਨਾਂ ਤੁਹਾਡਾ ਜੀ? ਆਰਤੀ। ਕਿੱਥੇ ਦਾ ਰਹਿਣ ਵਾਲੇ ਹੋ? ਪਹਿਲੀ ਵਾਰ ਦੇਖਾ ਲੌਟੇਂਗੀ ਬਹਾਰੇ ਬਹਾਰੋਂ ਸੇ ਕਹੇਂਗੇ ਕਰਮ ਜੋ ਹੈ ਅਪਨਾ ਹਮ ਕਰਕੇ ਹੀ ਰਹੇਂਗੇ ਮੇਲਾ ਦਿਲੋਂ ਕਾ ਆਤਾ ਹੈ ਇੱਕ ਵਾਰ ਆਕੇ ਚਲਾ ਜਾਤਾ ਹੈ ਹਾਂ ਸਰ ਕੀ ਨਾਂ ਤੁਹਾਡਾ? ਸਾਜਨ ਗੁਗਲਾਨੀ ਨਾਮ ਸਰ ਕਿਵੇਂ ਆਏ ਸੀ ਅੱਜ ਤੁਸੀਂ ਇੱਥੇ? ਮੈਂ ਇੱਥੇ ਆਇਆ ਸੀ ਜੀ, ਅੱਜ ਸੰਡੇ ਸੀਗਾ, ਬੱਚਿਆਂ ਨੂੰ ਲੈ ਕੇ ਅਕਸਰ ਹੀ ਫਾਜ਼ਿਲਕਾ ਤੋਂ ਬਾਹਰ ਜਾਈਦਾ ਘੁੰਮਣ ਜੀ, ਪਰ ਪਤਾ ਲੱਗਿਆ ਵੀ ਕੈਂਟ ਰੋਡ ਤੇ ਮੇਲਾ ਲੱਗਿਆ ਹੋਇਆ, ਝੂਲੇ ਲੱਗੇ ਹੋਏ ਨੇ, ਤੇ ਬੱਚਿਆਂ ਨੂੰ ਲੈ ਕੇ ਇੱਥੇ ਪਹੁੰਚੇ ਆ। ਬੜਾ ਵਧੀਆ ਅਰੇਂਜਮੈਂਟ ਕੀਤੇ ਨੇ ਇਹਨਾਂ ਨੇ। ਕਿਹੜੇ ਕਿਹੜੇ ਝੂਲੇ ਲੱਗੇ, ਕਿਹੜੇ ਕਿਹੜੇ ਲਏ ਆ ਤੁਸੀਂ ਝੂਲੇ? ਮੈਂ ਤਾਂ ਟਾਵਰ ਵਾਲਾ ਝੂਟਾ ਲਿਆ ਜੀ, ਜਿਹੜਾ ਫਾਜ਼ਿਲਕਾ ਦੇ ਵਿੱਚ ਪਹਿਲੀ ਵਾਰੀ ਲੱਗਿਆ, ਬਾਕੀ ਤਾਂ ਆਲਮੋਸਟ ਅਸੀਂ ਦੇਖਦੇ ਰਹਿੰਦੇ ਹਾਂ। ਟਾਵਰ ਵਾਲਾ ਝੂਟਾ ਲਿਆ, ਬਹੁਤ ਹੀ ਵਧੀਆ, ਜਿਹਦੇ 'ਤੇ ਸਾਰਾ ਫਾਜ਼ਿਲਕਾ ਨਜ਼ਰ ਆ ਰਿਹਾ। ਉਸ ਤੋਂ ਬਾਅਦ ਚੰਡੋਲ ਲਿਆ, ਕਿਸ਼ਤੀ ਲਈਏ, ਫਿਰ ਇੱਕ ਚਾਂਦ ਸਤਾਰਾ ਜਿਹੜਾ ਕਿ ਇਹ ਝੂਟਾ ਉਹ ਬਹੁਤ ਵਧੀਆ, ਉਹ ਵੀ ਲਿਆ। ਪਰ ਅੱਜ ਤੱਕ ਮੈਂ ਆਪਦੀ ਲਾਈਫ ਦੇ ਵਿੱਚ ਇੰਨੇ ਝੂਟੇ ਫਾਜ਼ਿਲਕਾ ਦੇ ਵਿੱਚ ਨਹੀਂ ਵੇਖੇ ਜਿਹੜੇ ਅੱਜ ਇੱਕ ਗਰਾਊਂਡ ਦੇ ਵਿੱਚ ਵੇਖੇ ਨੇ। ਕਿਸ ਤਰ੍ਹਾਂ ਲੱਗ ਰਿਹਾ ਫਾਜ਼ਿਲਕਾ 'ਚ ਪਹਿਲੀ ਵਾਰੀ ਮੇਲਾ ਲੱਗਿਆ, ਕੀ ਮੈਸੇਜ ਦੇਣਾ ਚਾਹੋਗੇ ਜੋ ਲੋਕ ਅਜੇ ਘਰੇ ਬੈਠੇ ਨੇ, ਆਪਦੇ ਬੱਚਿਆਂ ਨੂੰ ਕਿਸ ਤਰ੍ਹਾਂ ਇੰਜੋਏ ਕਰਾਉਣ? ਦੇਖੋ ਜੀ, ਅੱਜ ਤੱਕ ਫਾਜ਼ਿਲਕਾ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਮੇਲਾ ਨਹੀਂ ਲੱਗਿਆ। ਜੇ ਲੱਗਿਆ ਤਾਂ ਮੇਰੀ ਫਾਜ਼ਿਲਕਾ ਵਾਸੀਆਂ ਨੂੰ ਇਹੋ ਅਪੀਲ ਹੈ ਵੀ ਇੱਥੇ ਆਉਣਾ ਚਾਹੀਦਾ, ਕਿਉਂਕਿ ਟਿਕਟ ਵੀ ਕੋਈ ਖਾਸ ਨਹੀਂ ਹੈ, ਬਹੁਤ ਘੱਟ ਰੇਟ ਨੇ ਫਾਜ਼ਿਲਕਾ ਦੇ ਹਿਸਾਬ ਦੇ ਨਾਲ। ਕਿੰਨੇ ਰੁਪਏ ਰੱਖੀ? ਮਾਤਰ 40-50 ਰੁਪਏ ਦੇ ਵਿੱਚ ਜਿਹੜਾ ਕਿ ਇੱਥੇ ਟਿਕਟ ਹੈਗੀ ਹੈ। ਜੇ ਵੱਡੇ ਸ਼ਹਿਰਾਂ ਦੇ ਵਿੱਚ ਜਾਈਏ ਤਾਂ ਇਹ 500-500 ਰੁਪਏ ਟਿਕਟ ਹੁੰਦੀ ਹੈ, 500 ਰੁਪਏ 200 ਰੁਪਏ ਐਂਟਰੀ ਫੀਸ ਵੀ ਲੈਂਦੇ ਨੇ, ਲੇਕਿਨ ਹਲਕੀ ਜੀ ਲੋਕਾਂ ਨੂੰ ਵੱਡੇ ਸ਼ਹਿਰਾਂ ਵਰਗੀ ਫੀਲਿੰਗ ਦਵਾਉਣ ਦਾ ਜਿਹੜਾ ਇਹਨਾਂ ਲੋਕਾਂ ਨੇ ਪ੍ਰਯਾਸ ਕੀਤਾ, ਬਹੁਤ ਵਧੀਆ। ਅਤੇ ਮੈਂ ਅਪੀਲ ਕਰਾਂਗਾ ਵੀ ਇੱਕ ਵਾਰ ਆਉਣਾ ਜ਼ਰੂਰ ਚਾਹੀਦਾ, ਤੁਹਾਨੂੰ ਫੀਲਿੰਗ ਆਏਗੀ ਕਿ ਅਸੀਂ ਵੱਡੇ ਸ਼ਹਿਰ ਦੇ ਵਿੱਚ ਆ ਗਏ ਹਾਂ। ਧੰਨਵਾਦ।